ਗੁਰਜੀਤ ਜਿਆਣੀ ਪੰਜਾਬ ਭਾਜਪਾ ਦੇ ਆਗੂ ਸਾਡੇ ਨਾਲ ਫੋਨ ਲਾਈਨ ਤੇ ਨੇ। ਜਿਆਣੀ ਜੀ ਸਵਾਗਤ ਹੈ ਨਿਊਜ਼ 18 ਪੰਜਾਬ ਤੇ। ਕਿਵੇਂ ਦੇਖਦੇ ਹੋ, ਮੁੱਖ ਮੰਤਰੀ ਨੇ ਚਿੱਠੀ ਲਿਖੀ ਹੈ ਪ੍ਰਧਾਨ ਮੰਤਰੀ ਨੂੰ, ਪੂਰਨ ਕਰਜ਼ ਮਾਫੀ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਪੰਜਾਬ ਸਰਕਾਰ ਵੀ ਹਿੱਸਾ ਪਾਏਗੀ ਲੇਕਿਨ ਕੇਂਦਰ ਪਹਿਲ ਕਰੇ। ਦੇਖੋ ਗੱਲ ਹੈ, ਮੇਰੀ ਤਾਂ رائے ਇਹ ਹੈ ਕਿ ਜਦੋਂ ਕਾਂਗਰਸ ਦੀ ਸਰਕਾਰ 17 ਸੇ ਬਣੀ, ਇਹਨਾਂ ਨੇ ਝੂਠੇ ਵਾਅਦੇ ਬੜੇ ਕੀਤੇ ਸੀ ਜੀ, ਔਰ ਇਹਨਾਂ ਨੇ ਕਿਹਾ ਸੀਗਾ ਅਸੀਂ ਪੂਰਨ ਕਰਜ਼ਾ ਮਾਫ ਕਰਾਂਗੇ ਸੋਸਾਇਟੀ ਦਾ, ਬੈਂਕਾਂ ਦਾ, ਆੜ੍ਹਤੀਆਂ ਦਾ। ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਸੀ, ਸਾਡੀ ਕੀਮਤੀ ਵੋਟ ਸ਼ਹੀਦਾਂ ਨੇ ਕੁਰਬਾਨੀ ਦੇ ਕੇ ਸਾਨੂੰ ਲੈ ਕੇ ਦਿੱਤੀ ਹੈ, ਮੇਰੀ ਤਾਂ ਇੱਛਾ ਹੈ ਕਿ ਇਹਨਾਂ ਦੇ ਸਾਰਿਆਂ ਦੇ 420 ਦਾ ਪਰਚਾ ਹੋਣਾ ਚਾਹੀਦਾ ਕਿ ਸਾਡੇ ਨਾਲ ਠੱਗੀ ਮਾਰੀ, ਪੰਜਾਬ ਦੇ ਲੋਕਾਂ ਨਾਲ ਝੂਠ ਮਾਰ ਕੇ ਕਿੰਨੀਆਂ ਝੂਟਾਂ ਇਹਨਾਂ ਨੇ ਮਾਰੀਆਂ, ਫਿਰ ਚੰਨੀ ਸਾਹਿਬ ਫਿਰ ਝੂਠ ਤੇ ਝੂਠ ਹੁਣ ਮਾਰੀ ਜਾਂਦੇ। ਜਿਆਣੀ ਜੀ ਉਹ ਤਾਂ ਸੰਭਵ ਨਹੀਂ ਹੈ ਨਾ। ਗੌਰਵ ਸ਼ੁਕਲਾ ਸਾਡੇ DNE ਉਹ ਵੀ ਜਾਣਕਾਰੀ ਦੇ ਰਹੇ ਸਨ ਕਿ ਜਿੰਨਾ ਪੰਜਾਬ ਸਰਕਾਰ ਦਾ ਬਜਟ ਹੈ ਉਹ ਤਕਰੀਬਨ 1.5 ਲੱਖ ਕਰੋੜ ਸਾਲ ਦਾ ਜੇ ਅਸੀਂ ਮੰਨੀਏ ਤੇ 1 ਲੱਖ ਕਰੋੜ ਦੇ ਕਰੀਬ ਦਾ ਕਰਜ਼ਾ ਹੈ, ਸ਼ਾਇਦ ਉਸ ਤੋਂ ਜ਼ਿਆਦਾ ਹੀ ਹੁਣ ਹੋ ਚੁੱਕਿਆ ਹੈ। ਉਹ ਤਾਂ ਸੰਭਵ ਨਹੀਂ ਹੈ ਨਾ ਪੰਜਾਬ ਸਰਕਾਰ ਦੇ ਲਈ, ਲੇਕਿਨ ਕੇਂਦਰ ਪਹਿਲ ਕਰੇਗੀ। ਨਹੀਂ ਪਹਿਲੇ ਮੈਨੂੰ ਦੱਸੋ, ਇਹਨਾਂ ਨੇ ਕਿੰਨੇ ਕਿਹਾ ਸੀ ਵੀ ਤੁਸੀਂ ਇਸ ਤਰ੍ਹਾਂ ਝੂਠ ਮਾਰ ਕੇ ਲੋਕਾਂ ਦੀ ਵੋਟਾਂ, ਸਾਡਾ ਵਿਹਾਰ ਖਤਮ ਕਰਤਾ, ਸਾਡੀਆਂ ਸੁਸਾਇਟੀਆਂ ਅੱਜ ਜਿਹੜੀਆਂ ਡਿਫਾਲਟਰ ਹੋ ਚੁੱਕੀਆਂ ਹੈ। ਕਿਸਾਨ ਕਹਿੰਦਾ ਵੀ ਸਰਕਾਰ ਨੇ ਕਿਹਾ ਸਰਕਾਰ ਭਰੇਗੀ, ਇਸ ਵਾਸਤੇ ਸਾਨੂੰ ਖਾਦ ਦੀ ਪ੍ਰੋਬਲਮ, ਹਰੇਕ ਚੀਜ਼ ਦੀ ਪ੍ਰੋਬਲਮ ਇਸੇ ਕਰਕੇ ਆਈ ਹੈ ਕਿ ਇਹਨਾਂ ਨੇ ਝੂਠ ਮਾਰੀ। ਕਿਸਾਨਾਂ ਨੇ ਅਸੀਂ ਪੈਸਾ ਜਿਹੜਾ ਕਿਸਾਨਾਂ ਨੇ ਸੁਸਾਇਟੀ ਦਾ ਨਹੀਂ ਦਿੱਤਾ, ਅਸੀਂ ਇੰਤਜ਼ਾਰ ਕਰ ਰਹੇ ਹਾਂ ਵੀ ਸਾਡੇ ਕੋਲ ਵੋਟਾਂ ਲਈਆਂ ਇਹ ਭਰਨਗੇ, ਇਹਨਾਂ ਨੇ ਭਰਿਆ ਨਹੀਂ, ਬੈਂਕਾਂ 'ਚ ਸਾਨੂੰ ਡਿਫਾਲਟਰ ਕਰਤਾ, ਕਿਸਾਨ ਆਗੂਆਂ ਦਾ ਵੀ ਰਿਐਕਸ਼ਨ ਲੈ ਲੈਂਦੇ ਹਾਂ। ਮਨਜੀਤ ਸਿੰਘ ਰਾਏ ਸਾਡੇ ਨਾਲ ਜੁੜੇ ਹੋਏ ਨੇ। ਰਾਏ ਜੀ ਕੀ ਕਹਿਣਾ ਚਾਹੋਗੇ, ਪੰਜਾਬ ਦੇ ਮੁੱਖ ਮੰਤਰੀ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਪੂਰਨ ਕਰਜ਼ ਮਾਫੀ ਦੀ ਮੰਗ ਕੀਤੀ ਹੈ, ਕਿਹਾ ਹੈ ਕਿ ਕੇਂਦਰ ਪਹਿਲ ਕਰੇ, ਸਰਕਾਰ ਵੀ ਪੰਜਾਬ ਸਰਕਾਰ ਵੀ ਹਿੱਸਾ ਪਾਊਗੀ, ਤੁਸੀਂ ਕਿਵੇਂ ਦੇਖਦੇ ਹੋ? ਦੇਖੋ ਮੈਂ ਇੱਕ ਬੇਨਤੀ ਕਰਨਾ ਜੀ ਪੰਜਾਬ ਸਰਕਾਰ ਨੂੰ ਕਿ ਪੰਜਾਬ ਸਰਕਾਰ ਨੇ ਗੁਟਕਾ ਸਾਹਿਬ ਕਿਉਂ ਖਾਧੀ ਜੀ, ਮਨਜੀਤ ਜੀ ਤੁਹਾਡੀ ਆਵਾਜ਼ ਦੇ ਵਿੱਚ ਥੋੜੀ ਦਿੱਕਤ ਆ ਰਹੀ ਹੈ, ਤੁਹਾਨੂੰ ਦੁਬਾਰਾ ਜੋੜਨ ਦੀ ਕੋਸ਼ਿਸ਼ ਕਰਦੇ ਹਾਂ, ਆਵਾਜ਼ ਦੇ ਵਿੱਚ ਕਾਫੀ ਦਿੱਕਤ ਆ ਰਹੀ ਹੈ, ਸਮਝ ਨਹੀਂ ਪਾ ਰਹੇ। ਜਿਆਣੀ ਜੀ ਕੀ ਕਹਿਣਾ ਚਾਹੋਗੇ, ਕਰਨਾ ਚਾਹੋ ਵੀ ਕੈਪਟਨ ਨੇ ਵਾਅਦੇ ਕੀਤੇ ਅਸੀਂ ਨੀ ਕੀਤੇ, 4.5 ਸਾਲ ਤੁਸੀਂ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ, ਤੇ ਅੱਜ ਫਿਰ ਤੁਸੀਂ ਦੁਬਾਰਾ ਝੂਠ ਮਾਰ ਰਹੇ ਹੋ ਵੀ ਅਸੀਂ ਆਹੀ ਫਰੀ ਕਰਾਂਗੇ, ਆਹੀ ਫਰੀ ਕਰਨਾ ਕਰਾਉਣਾ ਤੁਹਾਡੇ ਕੋਲ, ਢੇਲਾ ਤੁਹਾਡੇ ਕੋਲ ਪੱਲੇ ਨੀ ਹੈਗਾ, ਤੇ ਝੂਠ ਕਿਉਂ ਮਾਰਦੇ ਨੇ? ਕਾਂਗਰਸ ਦੇ ਲੋਕਾਂ ਨੇ ਕਦੇ ਕੋਈ ਕੰਮ, ਲੀਡਰਾਂ ਨੇ ਕੰਮ ਨਹੀਂ ਕੀਤਾ, 4.5 ਸਾਲ ਇਹਨਾਂ ਸੰਭਾਲਿਆ ਨੀ, ਹੁਣ 2 ਮਹੀਨੇ ਇਲੈਕਸ਼ਨ ਦੇ ਰਹੇ, ਰੋਜ਼ ਚੰਨੀ ਸਾਹਿਬ ਜਿਹੜੇ ਹੈ ਇਹਨਾਂ ਨੂੰ ਇੱਕ ਗੱਲ ਪੁੱਛੋ ਵੀ ਤੁਸੀਂ ਐਡਵਰਟਾਈਜ਼ਮੈਂਟ ਤੇ ਕਿੰਨਾ ਕਰੋੜਾਂ ਰੁਪਇਆ ਖਰਚ ਕੀਤਾ? ਪੂਰੇ ਪੰਜਾਬ 'ਚ ਇਹਨਾਂ ਨੇ ਬੋਰਡ ਲਾਏ ਹੈ, ਇਹਨਾਂ ਨੇ ਐਡਵਰਟਾਈਜ਼ਮੈਂਟ ਤੇ ਜਿੰਨੇ ਪੈਸੇ ਕੀਤੇ ਉਹਨਾਂ ਦਾ ਤੁਸੀਂ ਘੱਟੋ ਘੱਟ ਕਰਜ਼ਾ ਕਿਸਾਨਾਂ ਦਾ ਕਰ ਸਕਦੇ ਸੀਗੇ। ਇਹ ਮਤਲਬ ਆਪਦੇ ਐਡਵਰਟਾਈਜ਼ਮੈਂਟ ਵਾਸਤੇ ਔਰ ਝੂਠ ਮਾਰਨ ਵਾਸਤੇ ਲੋਕਾਂ ਦੇ ਵਿੱਚ ਫਿਰ ਆਏ ਨੇ, ਪਰ ਚਿੱਠੀ ਲਿਖੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਕਿਸਾਨਾਂ ਦੇ ਵਾਸਤੇ ਬਹੁਤ ਕੁਛ ਕੀਤਾ ਔਰ ਬਹੁਤ ਕੁਛ ਕਰਨਗੇ, ਇਹ ਗੱਲ ਨਹੀਂ ਵੀ ਉਹ ਨਹੀਂ ਕਰਨਗੇ।